पोते पोतियां वाले प्रेमी जोड़े दिया इतराज़योग हालत च मिलिया लाशां। कमरे च बलदी अगिठी दी गैस चढ़न कारण होई मौत। कोले दी गिठी करके इन्हां नूं गैस चढ़न करके इन्हां दी मौत हुई है। लंबे समय तो सी दोनों दे नाजायज संबंध। ਇਹ ਦੋਵਾਂ ਦੇ ਆਪਸ ਚ ਕੋਈ ਸਬੰਧ ਸੀ ਜੀ? ਹਾਂ, 10-12 ਸਾਲ ਤੋਂ ਇਹਨਾਂ ਦੇ ਪਿੰਡ 'ਚ ਹੀ ਪਤਾ ਲੱਗਿਆ ਵੀ 10-12 ਸਾਲ ਤੋਂ ਇਹਨਾਂ ਦੇ ਰਿਸ਼ਤੇ ਨੇ, ਦੋਨੋਂ ਹੀ ਪੋਤੇ ਦੋਤੇ ਵਾਲੇ ਨੇ। ਇਹਨੇ ਮੇਰਾ ਬਾਪ ਮਾਰ ਕੇ, ਉਹ ਸਬੂਤ ਦੇਖੋ, ਉਹ ਮਾਰ ਕੇ ਟਾਕੀ ਖੁੱਲੀ ਆ, ਨੰਗਾ ਕਰਕੇ ਪਾਤਾ, ਉੱਪਰੋਂ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਵੈਸੇ ਤੁਹਾਨੂੰ ਪਤਾ ਲੱਗੀ ਇੱਥੇ ਲੇਡੀ ਆਉਂਦੀ ਹੈ ਇਹਨਾਂ ਦੇ ਕੋਲ, ਤੁਹਾਡੇ ਵਰਕਰ ਦੇ ਕੋਲ? ਨਹੀਂ, ਇੱਥੇ ਨਹੀਂ ਸੀ। ਉਦਾਂ ਵੈਸੇ ਇਹਨਾਂ ਦੇ ਲਿੰਕ ਹੈਗੇ ਨੇ। ਓਕੇ, ਵੀ ਜਿਵੇਂ ਕੋਲਡ ਸਟੋਰ ਤੇ ਆਲੂ ਵਗੈਰਾ ਸਾਫ ਕਰਦੇ ਨੇ ਨਾ ਠੇਕੇਦਾਰ ਦੇ। ਇਹਨੇ ਰੋਟੀ ਇਹਨੂੰ ਉਹਨੇ ਆਪਣੇ ਪੱਲਿਓਂ ਲਿਆ ਕੇ ਦੇਣੀ। ਦੱਸ, ਅਸੀਂ ਗਰੀਬ ਆ ਕੇ, ਇਹ ਗਰੀਬ ਆ, ਸਾਨੂੰ ਇਹ ਦੱਸ ਦਿਓ, ਇਹ ਤਾਂ ਅਮੀਰ ਆ, ਉਹ ਸਾਡੀ ਰੋਟੀ ਖਾ ਕੇ ਵੀ ਮੇਰਾ ਬਾਪ ਖੋ ਲਿਆ ਇਸ ਬੰਦੇ ਨੇ। ਓਏ, ਮਾਛੀਵਾੜਾ ਥਾਣਾ ਅਧੀਨ ਪੈਂਦੇ ਪਿੰਡ ਝਾੜ ਸਾਹਿਬ ਵਿਖੇ ਸੋਹੀ ਕੋਲਡ ਸਟੋਰ 'ਚ ਚੌਕੀਦਾਰ ਦਾ ਕੰਮ ਕਰਦਾ ਜਸਵੀਰ ਸਿੰਘ, ਜਿਸਦੀ ਕਿ ਉਮਰ 50 ਸਾਲ, ਵਾਸੀ ਬਹਿਲੋਲਪੁਰ, ਅਤੇ ਉਸਦੀ ਪ੍ਰੇਮਿਕਾ ਬਲਵਿੰਦਰ ਕੌਰ ਵਾਸੀ ਨਾਨੋਵਾਲ ਦੀ ਕਮਰੇ ਅੰਦਰ ਇਤਰਾਯੋਗ ਹਾਲਤ 'ਚ ਲਾਸ਼ਾਂ ਮਿਲੀਆਂ ਨੇ, ਅਤੇ ਖਦਸਾ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੀ ਮੌਤ ਨੇੜੇ ਬਲਦੀ ਅਗਿੱਠੀ ਤੋਂ ਗੈਸ ਚੜਨ ਕਾਰਨ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਜਸਵੀਰ ਸਿੰਘ ਸੋਹੀ ਕੋਲਡ ਸਟੋਰ 'ਚ ਚੌਕੀਦਾਰ ਵਜੋਂ ਕੰਮ ਕਰਦਾ ਸੀ ਅਤੇ ਨਾਲ ਹੀ ਬਣੇ ਕਮਰੇ 'ਚ ਰਹਿੰਦਾ ਸੀ। ਨੇੜਲੇ ਪਿੰਡ ਨਾਨੋਵਾਲ ਦੀ ਬਲਵਿੰਦਰ ਕੌਰ ਵੀ ਕੋਲਡ ਸਟੋਰ 'ਚ ਕੰਮ ਕਰਨ ਆਉਂਦੀ ਸੀ, ਜਿਸਦੇ ਕਿ ਜਸਵੀਰ ਸਿੰਘ ਨਾਲ ਪਿਛਲੇ ਕਾਫੀ ਲੰਮੇ ਸਮੇਂ ਤੋਂ ਨਾਜਾਇਜ਼ ਸੰਬੰਧ ਸੀ। ਇਸ ਘਟਨਾ ਬਾਰੇ ਤੁਰੰਤ ਸੋਹੀ ਕੋਲਡ ਸਟੋਰ ਦੇ ਮਾਲਿਕ ਨਾਇਬ ਸਿੰਘ ਨੂੰ ਸੂਚਿਤ ਕੀਤਾ ਗਿਆ। ਨਾਇਬ ਸਿੰਘ ਵੱਲੋਂ ਤੁਰੰਤ ਇਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਕਿ ਤੁਰੰਤ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਜਿਨ੍ਹਾਂ ਨੇ ਕਮਰੇ ਦੀ ਖਿੜਕੀ ਖੋਲ ਕੇ ਦੇਖਿਆ ਤਾਂ ਕਮਰੇ ਦੇ ਅੰਦਰੋਂ ਜਸਵੀਰ ਸਿੰਘ ਅਤੇ ਬਲਵਿੰਦਰ ਕੌਰ ਦੀਆਂ ਇਤਰਾਯੋਗ ਹਾਲਤ 'ਚ ਲਾਸ਼ਾਂ ਮਿਲੀਆਂ ਨੇ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆ ਮ੍ਰਿਤਕ ਜਸਵੀਰ ਸਿੰਘ ਦਾ ਬੇਟਾ ਅਤੇ ਕੋਲਡ ਸਟੋਰ ਦੇ ਮਾਲਿਕ ਨਾਇਬ ਸਿੰਘ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਕੀ ਹੋਇਆ, ਕੀ ਆ? ਓਏ, ਇਹਨਾਂ ਨੇ ਮਾਰਿਆ ਜੀ, ਉਹ ਦੇਖੋ। ਪਤਾ ਸੀਗੇ? ਹਾਂ ਜੀ, ਮੇਰਾ ਬਾਪ। ਕੀ ਨਾਂ ਕੀ ਉਹਦਾ? ਜਸਵੀਰ ਸਿੰਘ ਦਾ ਜੀ। ਅੱਛਾ, ਕੀ ਗੱਲ ਕੀ ਹੋਈ ਹੈ? ਰਾਤ ਕਿੱਥੋਂ ਘਰੋਂ ਆਏ ਤੁਹਾਡੇ ਕੋਲ? ਹਾਂ ਜੀ, ਸਾਡੇ ਕੋਲੋਂ ਜਿਉਂਦੇ ਆਏ। ਰੋਟੀ ਇਹਨੂੰ ਵੀ ਰੋਟੀ ਲਿਆ ਕੇ ਦਿੰਦਾ ਉਹ ਆਪਣੇ ਘਰੋਂ, ਇਹਨੂੰ ਵੀ ਰੋਟੀ ਦਿੱਤੀ ਜੀ। ਇਹ ਕੌਣ ਹੈ, ਜਨਾਨੀ ਕੌਣ ਹੈ ਜਿਹੜੀ ਡੈਥ ਹੋਈ? ਜਨਾਨੀ ਤਾਂ ਚਲੋ ਉਹਨੇ ਰੱਖੀ ਹੋਈ ਸੀ, ਇਹ ਵੀ ਵਿੱਚ ਇਹ ਵੀ ਜਨਾਨੀਆਂ ਲਿਆ ਉਹ ਕਰਦਾ। ਕੌਣ? ਆਹ, ਨਾਇਬ ਸਿੰਘ। ਅੱਛਾ, ਇਹ ਜੀ ਜਨਾਨੀਆਂ ਦਾ ਇਹੋ ਜਿਹੇ ਕੰਮ ਕਰਦਾ ਕਿ ਉਹ ਪੈਸਾ ਬਹੁਤ ਹੈ ਇਹਦੇ ਕੋਲ, ਇਹ ਜਨਾਨੀਆਂ ਲਿਆਂਦਾ ਉਰੇ, ਲਿਆ ਕੇ ਗਲਤ ਕੰਮ ਕਰਦਾ, ਤਕੜੀਆਂ ਤਕੜੀਆਂ ਕੁੜੀਆਂ ਲਿਆਂਦਾ ਪੈਸਿਆਂ 'ਚ। ਇਹਨੇ ਮੇਰਾ ਬਾਪ ਮਾਰ ਕੇ, ਉਹ ਸਬੂਤ ਦੇਖੋ, ਉਹ ਮਾਰ ਕੇ ਟਾਕੀ ਖੁੱਲੀ ਆ, ਨੰਗਾ ਕਰਕੇ ਪਾਤਾ, ਉੱਪਰੋਂ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਵੀ ਹਾਂ ਅੱਗ ਲਾ ਦਈਏ, ਕਹਿ ਦਈਏ ਸਾਡੇ ਘਰੇ ਆ ਗਿਆ, ਕਹਿੰਦਾ ਉਹਦਾ ਕੁੰਡਾ ਹੀ ਨਹੀਂ ਖੋਲਦਾ। ਨਾਇਬ ਸਿੰਘ ਕੌਣ ਆ? ਡੈਡੀ ਕਿੰਨੇ ਵਜੇ ਆਇਆ ਸੀ ਰਾਤੀ ਉੱਥੇ? ਡੈਡੀ ਰਾਤੀ ਮੰਮੀ ਰੋਟੀ ਕਿੰਨੇ ਵਜੇ? 11 ਵਜੇ ਰੋਟੀ ਪਕਾ ਕੱਲ 11 ਵਜੇ ਆਪੇ ਰੋਟੀ ਪਕਾ ਕੇ ਮੇਰਾ ਬਾਪ ਆਪੇ ਪਕਾ ਕੇ ਲਿਆਇਆ। ਇੱਥੇ ਨੌਕਰੀ ਕਰਦੇ ਸੀਗੇ? ਹਾਂਜੀ, ਉਹਨੇ ਨੌਕਰੀ ਕਰਦੇ ਸੀਗੇ ਇਹ। ਕਿੰਨੀ ਉਮਰ ਕਿੰਨੀ ਕੋਣਾ ਜੀ? ਚੌਕੀਦਾਰ ਨਹੀਂ, ਆਉਂ 50 ਸਾਲ ਮਰਾ ਜੀ, ਸਾਰਾ ਕੰਮ ਸਾਹਮਣੇ, ਸਾਰਾ ਕੰਮ ਇਹਦਾ ਦਾ ਸਾਹਮਣੇ, ਤੇ ਇਹਨੇ ਰੋਟੀ ਇਹਨੂੰ ਉਹਨੇ ਆਪਣੇ ਪੱਲਿਓਂ ਲਿਆ ਕੇ ਦੇਣੀ। ਦੱਸ, ਅਸੀਂ ਗਰੀਬ ਆ ਕੇ, ਇਹ ਗਰੀਬ ਆ, ਸਾਨੂੰ ਇਹ ਦੱਸ ਦਿਓ, ਇਹ ਤਾਂ ਅਮੀਰ ਆ, ਉਹ ਸਾਡੀ ਰੋਟੀ ਖਾ ਕੇ ਵੀ ਮੇਰਾ ਬਾਪ ਖੋ ਲਿਆ ਇਸ ਬੰਦੇ ਨੇ। ਓਏ, ਤੇਰੇ ਕੀੜੇ ਪੈਣ ਹੋਏ। ਉਹ ਨਾਇਬ ਸਿੰਘ ਕੌਣ ਆ ਇਹ? ਉਹ ਆ ਜੀ ਪੈਲ ਦਾ ਮਾਲਕ ਆ, ਪੈਲਸ ਵੀ ਬੰਦ ਕਰੋ, ਇਹ ਆਲੂ ਸਟੋਰ ਵੀ ਬੰਦ ਕਰੋ, ਕਿਉਂ ਇੱਥੇ ਗਲਤ ਕੰਮ ਹੁੰਦੇ ਆ, ਇੱਥੇ ਉਹ ਕੰਮ ਹੁੰਦੇ ਆ ਜਿਹੜੇ ਨਹੀਂ ਹੋਣੇ ਚਾਹੀਦੇ। ਇਸ ਬੰਦੇ ਨੇ ਜਾਣ ਕੇ ਮਾਰ ਕੇ ਮੇਰਾ ਬਾਪ ਪਾਇਆ, ਉਹ ਬਾਅਦ ਚੋਂ ਜਨਾਨੀ ਦਾ ਉਹ ਦਿੱਤਾ, ਉਹ ਮੇਰੇ ਬਾਪ ਨੰਗਾ ਕਰਕੇ ਦੁਪਹਿਰ ਬੰਦੇ ਨੇ ਪਾਇਆ, ਤੇ ਬਾਅਦ ਚੋਂ ਸਾਡੇ ਘਰੇ ਆ ਗਿਆ ਜੀ, ਉਹ ਕੁੰਡਾ ਨਹੀਂ ਖੋਲਦਾ, ਉਹ ਅੱਗੇ ਉੱਟ ਕੇ ਸਾਡੇ ਸਵੇਰੇ ਘਰੇ ਆਉਂਦਾ, ਚਾਹ ਪੀਂਦਾ, ਸਭ ਕੁਝ ਕਰਦਾ, ਉਹ ਅੱਜ ਸਾਡੇ ਘਰੇ ਮਾਰ ਕੇ ਰੱਖ ਕੇ ਸਾਡੇ ਘਰ ਨੂੰ ਆਏ। ਉਹ ਸਬੂਤ ਦੇਖੋ ਤੁਸੀਂ ਜਨਾਬ। ਤੁਹਾਡਾ ਕੀ ਨਾਂ ਜੀ? ਨਾਇਬ ਸਿੰਘ। ਇਹ ਪੈਲਸ ਦੇ ਮਾਲਕ ਤੁਸੀਂ ਹੋ ਜੀ? ਉਹ ਕੀ ਘਟਨਾ ਕੀ ਹੋਈ ਤੁਹਾਡੇ ਪੈਲਸ 'ਚ? ਇਹ ਸਾਨੂੰ ਤਾਂ ਸਵੇਰੇ ਪਤਾ ਲੱਗਿਆ ਜੀ, ਚੌਕੀਦਾਰ ਨੇ ਫੋਨ ਕੀਤਾ ਹੈ ਵੀ ਜਿਹੜਾ ਤੁਹਾਡਾ ਵਰਕਰ ਦਰਵਾਜ਼ਾ ਨਹੀਂ ਖੋਲਦਾ ਹੈ। ਅੱਛਾ, ਤੇ ਮੈਂ ਆ ਕੇ ਇੱਥੇ ਨੰਬੜਦਾਰ ਨੂੰ ਫੋਨ, ਸਰਪੰਚ ਨੂੰ ਫੋਨ ਕੀਤਾ, ਫਿਰ ਅਸੀਂ ਚੌਂਕੀ ਜਾ ਕੇ ਗਏ, ਸਾਰੇ ਚੌਂਕੀ ਵਾਲੇ ਜਾ ਕੇ। ਕਿੰਨੇ ਸਾਲ ਤੋਂ ਤੁਹਾਡਾ ਵਰਕਰ ਸੀ? 2 ਮੰਥ।
ਦਿਹਾੜੀ ਮਾਛੀਵਾੜਾ ਥਾਣਾ ਮੁਖੀ ਦਵਿੰਦਰਪਾਲ ਸਿੰਘ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਹਾਂਜੀ ਸਰ, ਇਹ ਕੀ ਮਾਮਲਾ ਹੋਇਆ ਸਰ? ਜਿੱਥੇ ਸਾਨੂੰ ਸਵੇਰੇ ਇਤਲਾਹ ਮਿਲੀ ਸੀ ਕਿ ਸੋਹੀ ਪੈਲਸ ਦੇ ਵਿੱਚ ਇੱਕ ਚੌਕੀਦਾਰ ਇੱਥੇ ਜਿਹੜਾ ਲੱਗਿਆ ਉਹਦੇ ਦਰਵਾਜ਼ੇ ਅੰਦਰੋਂ ਕੁੰਡੀ ਲੱਗੀ ਹੈ ਤੇ ਸ਼ੀਸ਼ੇ ਵਿੱਚੋਂ ਦੇਖਿਆ ਉਹਦੀ ਡੈਥ ਹੋਈ ਪਈ ਆ ਆਪਣੇ ਮੰਜੇ ਦੇ ਉੱਪਰ। ਅਸੀਂ ਆ ਕੇ ਦੇਖਿਆ ਜੀ, ਮੌਕਾ ਦੇਖਿਆ, ਮੰਜੇ ਦੇ ਨਾਲ ਹੀ ਬਿਲਕੁਲ ਥੱਲੇ ਇੱਕ ਲੇਡੀਜ਼ ਪਈ ਸੀ। ਕੋਲਿਆਂ ਦੀ ਗਿੱਠੀ ਨੂੰ ਕਰਕੇ ਇਹਨਾਂ ਨੂੰ ਗੈਸ ਚੜ੍ਹਨ ਕਰਕੇ ਇਹਨਾਂ ਦੀ ਮੌਤ ਹੋਈ ਹੈ। ਇਹ ਦੋਵਾਂ ਦੇ ਆਪਸ ਚ ਕੋਈ ਸੰਬੰਧ ਸੀ ਜੀ? ਹਾਂ, 10-12 ਸਾਲ ਤੋਂ ਇਹਨਾਂ ਦੇ ਪਿੰਡ ਚ ਹੀ ਪਤਾ ਲੱਗਿਆ ਵੀ 10-12 ਸਾਲ ਤੋਂ ਇਹਨਾਂ ਦੇ ਰਿਸ਼ਤੇ ਨੇ, ਦੋਨੋਂ ਹੀ ਪੋਤੇ ਦੋਤੇ ਵਾਲੇ ਨੇ ਜੀ। ਜੀ, ਇਹਨਾਂ ਦੇ ਆਪਸ ਚ ਕੋਈ ਪੈਰ ਤੇ ਵੀ ਜਲਿਆ ਹੈ ਵਾ ਕਿ ਠੀਕ ਜਾਂਦਾ ਉਹਨਾਂ ਦਾ ਪੈਰ ਸੜਿਆ, ਕੋਈ ਇੱਕ ਵਿਅਕਤੀ ਇੱਕ ਡੈਡ ਬੋਡੀ ਦਾ, ਉਹ ਕਹਿੰਦਾ ਸੜ ਇੱਕ ਦੇ ਪੈਰ ਸੜੇ ਹੋਏ ਡੈਡ ਬੋਡੀ ਜੀ, ਉਹ ਕਹਿੰਦੇ ਸੜੇ। ਪਤਾ ਕੀ ਗੱਲ, ਜਦੋਂ ਇਹ ਬੇਹੋਸ਼ ਹੋ ਗਏ ਬੈੱਡ ਤੋਂ, ਲੇਡੀਜ਼ ਬੈੱਡ ਤੋਂ ਗਿਰ ਗਈ ਥੱਲੇ ਜੀ, ਤੇ ਜਿਹੜਾ ਉਹਦਾ ਕੰਬਲ ਹੈ ਉਹ ਕੰਬਲ ਅੰਗੀਠੀ ਦੇ ਉੱਪਰ ਆ ਗਿਆ। ਠੀਕ ਹੈ, ਉਹ ਕੰਬਲ ਦੇ ਨਾਲ ਲੇਡੀਜ਼ ਵੀ ਅੱਧੀ ਝੁਲਸ ਗਈ ਥੱਲੋਂ, ਤੇ ਜੈਂਟਸ ਦੇ ਪੈਰ ਥੱਲੇ ਲੰਘਦੇ ਸੀ, ਉਹ ਜੈਂਟਸ ਦੇ ਪੈਰ ਥੱਲੇ। ਇਹ ਵੀ ਉਹ ਚ ਖਸਾ ਜਾ ਕੇ ਤੇ ਵੀ ਸਾਡੇ ਫਾਦਰ ਦੀ ਡੈਥ ਵੀ ਕਤਲ ਕੀਤਾ ਹੋ ਸਕਦਾ ਵਾ ਇਹ ਜੀ? ਨਹੀਂ ਨਹੀਂ, ਇਹ ਤਾਂ ਗੈਸ ਚੜਨ ਕਰਕੇ ਹੋਇਆ। ਏਵਨ ਮੀਡੀਆ ਲਈ ਮਾਛੀਵਾੜਾ ਤੋਂ ਅਨੁਰਾਗ ਸੰਦਲ ਦੀ ਖਾਸ ਰਿਪੋਰਟ।